ਸ੍ਰੀਕਾਲ ਜੀ, ਮੈਂ ਤੁਹਾਡਾ ਜਸਮੀਤ। ਅੱਜ ਮੈਂ ਤੁਹਾਨੂੰ ਇੱਕ ਨਵੇਂ ਵਲੌਗ ਨੂੰ ਵੈਲਕਮ ਕਰਦਾ ਜੀ। ਅੱਜ ਹੈਗੀ ਹੈ ਇੱਕ ਸਾਡੀ ਟੀਮ ਮੀਟਿੰਗ, ਮੇਰੀ ਅਤੇ ਹੋਰ ਦੋ ਤਿੰਨ ਯਾਰਾਂ ਦੋਸਤਾਂ ਦੀ, ਕੰਮਾਂ ਕਾਰਾਂ ਦੀ। ਅੱਜ ਅਸੀਂ ਪਹਿਲਾਂ ਜਾਣਾ ਖਾਣ, ਅਤੇ ਫਿਰ ਅਸੀਂ ਜਾਣਾ ਮੇਲੇ 'ਤੇ ਘੁੰਮਣ। ਉਹ ਅੱਜ ਮੈਂ ਸੋਚਿਆ ਅੱਜ ਮੈਂ ਵਲੌਗ ਬਣਾਊਂਗਾ ਅਤੇ ਤੁਹਾਨੂੰ ਅੱਜ ਨਾਲ ਘੁਮਾਊਂਗਾ। ਅਤੇ ਪਹਿਲਾਂ ਗੱਲ, ਤੁਸੀਂ ਸਾਡੇ ਠੀਕ ਠਾਕ ਹੋਵੋਗੇ ਅਤੇ ਰਾਜ਼ੀ ਖੁਸ਼ੀ ਹੋਵੋਗੇ। ਤਾਂ ਹੁਣ ਅਸੀਂ ਜਾਵਾਂਗੇ ਪਹਿਲਾਂ ਟੀਮ ਮੀਟਿੰਗ 'ਤੇ, ਉਸ ਤੋਂ ਬਾਅਦ ਅਸੀਂ ਜਾਵਾਂਗੇ ਖਾਣ, ਅਤੇ ਮੈਂ ਤੁਹਾਨੂੰ ਲੈ ਕੇ ਜਾਊਂਗਾ ਨਾਲ। ਆ ਜਾਓ ਜੀ। ਮੇਲੇ ਨੂੰ ਚੱਲੀਏ, ਫੜ ਕੁੰਜੀਆਂ ਤੇ ਸਾਂਭ ਲੈ ਤਿਜੋ। Don't have a bitch boy.
ਚਲੋ ਜੀ, ਮੇਲਾ ਜੀ ਮੁੱਕ ਗਿਆ। ਮੇਲੇ 'ਤੇ ਉਹ ਅਸੀਂ ਆਪਣੇ ਗੱਡੀਆਂ ਚਲਾਈਆਂ, ਬ੍ਰੇਕ ਡਾਂਸ ਚਲਾਇਆ, ਪੰਘੂੜੇ ਝੂਟੇ। ਸਾਡੀ ਟੀਮ ਵੀ ਅੱਧੀ ਚਲ ਗਈ, ਅਸੀਂ ਵੀ ਹੁਣ ਦੋ ਤਿੰਨ ਬੰਦਿਆਂ ਨੂੰ ਘਰ ਛੱਡਣ ਚੱਲੇ ਹਾਂ, ਅਤੇ ਫਿਰ ਮੈਂ ਵੀ ਘਰ ਚੱਲ ਜਾਣਾ। ਅਤੇ ਹੁਣ ਹਾਂਜੀ, ਮਜ਼ਾ ਬਹੁਤ ਆਇਆ, ਫਨ ਬਹੁਤ ਕੀਤਾ। ਅਤੇ ਹੁਣ ਫਿਰ ਮਿਲਦੇ ਹਾਂ ਘਰ। ਅਤੇ ਫਿਰ ਹਾਂਜੀ, ਤੈਨੂੰ ਪਤਾ ਹੋਣਾ, ਤੈਨੂੰ ਪਤਾ ਹੋਣਾ, ਸੁਣਦਾ ਹੋਣਾ ਮੇਰੀ ਆਵਾਜ਼ ਥੋੜ੍ਹੀ ਘੱਟ ਗਈ ਆ। ਚੀਕਾਂ ਮਾਰੀਆਂ, ਫਨ ਕੀਤਾ ਬਹੁਤ ਵਧੀਆ, ਅਤੇ ਆਪਣੀ ਯਾਦ ਦੱਸਣ ਨਾਲ ਵੀ, ਅਤੇ ਨਾਲੇ ਜਿਹੜੇ ਕੰਮ ਤੋਂ ਵੀ ਆ ਬੰਦੇ ਜਿਹਨਾਂ ਨਾਲ ਅਸੀਂ ਡੇਲੀ ਕੰਮ ਕਰੀਦਾ, ਉਹਨਾਂ ਨੇ ਵੀ ਕਿਹਾ ਵਾ ਬਹੁਤ ਫਨ ਕੀਤਾ। ਅਤੇ ਅੱਧੇ ਪੈਸੇ ਤਾਂ ਸਾਡੇ ਮਾਲਕ ਦੇ ਲੱਗੇ ਆ, ਮਾਲਕ ਤਾਂ ਵੀ ਮਾਲਕਣੀ ਦੇ, ਸ਼ੇਫਣੀ ਦੇ, ਅਤੇ ਸ਼ੇਫ ਦੇ। ਅਤੇ ਹਾਂਜੀ, ਕਿਉਂ ਉਹਨਾਂ ਨੇ ਸਾਨੂੰ ਇੱਥੇ ਬੁਲਾਇਆ, ਉਹਨਾਂ ਦੇ ਪੈਸੇ ਸਾਡੇ ਨਜ਼ਾਰੇ। ਅੱਜ ਦਾ ਦਿਨ, ਅੱਜ ਦਾ ਵਲੋਗ ਬਹੁਤ ਵਧੀਆ ਰਿਹਾ। ਹੁਣ ਘਰ ਜਾਂਦੇ ਹਾਂ, ਮੇਲਾ ਬਹੁਤ ਪਿੱਛੇ। ਬਾਈ ਇੰਚ ਦੇ ਪਵਾ ਕੇ ਐਰ ਕੌਮ ਦੇ।